ਅਤੇ ਅੱਗੇ ਸਾਨੂੰ ਸੁਣਨ 'ਚ ਮਿਲਦਾ ਹੁੰਦਾ ਵੀ ਲੋਕ ਬੱਚੇ ਅਡੋਪਟ ਕਰਦੇ ਆ, ਇਹ ਪਹਿਲੀ ਵਾਰ ਸੁਣਨ 'ਚ ਮਿਲਿਆ ਵੀ ਕਿਸੇ ਭਗਤ ਨੇ ਇਹ ਗਊਆਂ ਦੇ ਬੱਚੇ ਅਡੋਪਟ ਕੀਤੇ ਆ। ਇਹਦੇ ਜ਼ਖਮਾਂ ਜਿਹੜਾ ਇਹ ਸਿਰਫ ਜ਼ਖਮ ਨਹੀਂ ਜੋ ਹੁਣ ਕੈਂਸਰ ਬਣ ਚੁੱਕਿਆ, ਘੱਟੋ ਘੱਟ 100 ਦੇ ਨੇੜੇ ਤੇੜੇ ਬੇਸਹਾਰਾ ਜੋ ਜਾਨਵਰ ਆ ਉਹ ਖੜ੍ਹੇ ਆ ਜੀ। ਅਤੇ ਵੀ ਇਹ ਵੀਰਾ ਕੱਲ੍ਹ 2 ਵਜੇ ਆ ਕੇ ਉਰੇ ਇਹਦਾ ਇਲਾਜ ਕਰਕੇ ਗਿਆ ਅਤੇ ਪਰਸੋਂ ਮੈਂ ਉਰੀ ਸੀ ਜਦੋਂ ਇਹ ਸੁਬਾਹ 8 ਵਜੇ ਆ ਕੇ ਇਲਾਜ ਕਰਕੇ ਗਏ। ਜਿੱਦਾਂ ਇਹ ਇੱਕ ਬੱਚਾ ਇਹ ਜਦੋਂ ਇਹ ਹੋਇਆ ਸੀ ਇਹਨੇ ਉਹਦੀ ਆਪਦੀ ਮਾਂ ਖੋਲ੍ਹੀ ਸੀ। ਤੁਸੀਂ ਦੇਖ ਰਹੇ ਹੋ ਜੀ ਗਊਸਿਆ ਪਰਿਵਾਰ ਦੇ ਹੋਸਪਿਟਲ ਤੋਂ ਇਹ ਵੀਡੀਓ ਜੋ ਕਿ ਰਾਮਪੁਰਾ ਫੂਲ ਨੇੜਲੇ ਬਠਿੰਡਾ ਏਰੀਏ ਦੇ ਵਿੱਚ ਬਣਿਆ ਹੋਇਆ। ਮੇਰੇ ਮੂਹਰੇ ਬੱਚਾ ਦੇਖ ਰਹੇ ਹੋ, ਇਹਦਾ ਨਾਮ ਜੈਕਸਨ ਰੱਖਿਆ ਹੋਇਆ। ਜੈਕਸਨ ਨੂੰ ਤੋਂ ਤੁਸੀਂ ਜੇ ਮੈਂ ਜ਼ੂਮ ਕਰਕੇ ਦਿਖਾਵਾਂ ਤੁਸੀਂ ਦੇਖ ਸਕਦੇ ਹੋ ਜੈਕਸਨ ਦੇ ਸਿਰ ਉੱਤੇ ਕਿੱਡਾ ਕੁ ਵੱਡਾ ਜ਼ਖਮ ਹੈ। ਇਸਦੇ ਜ਼ਖਮਾਂ ਜਿਹੜਾ ਇਹ ਸਿਰਫ ਜ਼ਖਮ ਨਹੀਂ ਜੋ ਹੁਣ ਕੈਂਸਰ ਬਣ ਚੁੱਕਿਆ। ਇਹਦਾ ਮੈਨੂੰ ਲੱਗਦਾ ਇਹ ਵੀਰੇ ਕਦੋਂ ਕਾਇਆ ਸੀ ਆਪਣੇ ਕੋਲ ਜੈਕਸਨ? ਇਹ ਵੀਰ ਜੀ ਨੇ ਦੱਸਿਆ ਵੀ ਇਹ ਹਫ਼ਤਾ ਪਹਿਲਾਂ ਆਇਆ ਇਹ ਜੈਕਸਨ ਆ ਜੋ ਸਾਡੇ ਕੋਲ, ਅਤੇ ਇਸਦਾ ਜ਼ਖਮ ਸੀ ਜੋ ਪੂਰਾ ਚੰਗੀ ਤਰ੍ਹਾਂ ਇਸ ਵਿੱਚ ਕੀੜੇ ਪਏ ਹੋਏ ਸੀ। ਮੈਂ ਨਾਲ ਇਹਦੇ ਜੋ ਇਸਦਾ ਪਹਿਲੇ ਦਿਨ ਦਾ ਟ੍ਰੀਟਮੈਂਟ ਸੀਗਾ ਉਹਦੀ ਵੀ ਵੀਡੀਓ ਨਾਲ ਲਗਾ ਦੂੰਗਾ, ਤੁਸੀਂ ਦੇਖ ਪਾਓਗੇ ਵੀ ਇਹਦੇ ਕਿਸ ਤਰ੍ਹਾਂ ਦੇ ਇਹਦੇ ਜ਼ਖਮ ਸੀ, ਕਿੰਨੇ ਇਸਦੇ ਸਿਰ ਵਿੱਚ ਕੀੜੇ ਪਏ ਹੋਏ ਸੀ। ਤੁਸੀਂ ਜੇ ਮੈਂ ਕੈਮਰੇ ਦੇ ਨਾਲ ਤੁਹਾਨੂੰ ਨਿਗਾਹ ਆਸੇ ਪਾਸੇ ਮਰਵਾਵਾਂ ਤਾਂ ਤੁਸੀਂ ਦੇਖ ਸਕੋਗੇ ਇੱਥੇ 1 ਨਹੀਂ 2 ਨਹੀਂ 3 ਨਹੀਂ ਘੱਟੋ ਘੱਟ 100 ਦੇ ਨੇੜੇ ਤੇੜੇ ਬੇਸਹਾਰਾ ਜੋ ਜਾਨਵਰ ਆ ਉਹ ਖੜ੍ਹੇ ਆ ਜੀ। ਹਜੇ ਇਹ ਸਾਡੇ ਥੋੜ੍ਹੇ ਬਹੁਤੇ ਸਹੀ ਹੋਏ ਹੋਏ ਜਾਨਵਰ ਆ। ਸਾਡੇ ਉੱਧਰਲੇ ਪਾਸੇ ਜੋ ਤੁਸੀਂ ਜਾਲੀ ਦੇਖ ਰਹੇ ਹੋ ਉੱਧਰਲੇ ਪਾਸੇ ਵੀ ਸਾਡੇ ਹਜੇ ਕਈ ਜਾਨਵਰ ਇਹੋ ਜਿਹੇ ਹੈਗੇ ਆਗੇ। ਇਹ ਸਾਰੀ ਚੀਜ਼ ਦੇਖਦੇ ਹੋਏ ਮੋਹਿਤ ਸਿੰਗਲਾ ਜੀ ਜੋ ਸਾਡੇ ਨਾਲ ਬਹੁਤ ਟਾਈਮ ਪਹਿਲਾਂ ਤੋਂ ਹੀ ਜੁੜੇ ਹੋਏ ਸੀਗੇ, ਇਹਨਾਂ ਨੇ ਸਾਨੂੰ ਖੁਦ ਆ ਕੇ ਇੱਥੇ ਕਿਹਾ ਕਿ ਮੈਂ ਜੈਕਸਨ ਨੂੰ ਅਡੋਪਟ ਕਰਨਾ ਚਾਹੁੰਦਾ। ਅਡੋਪਟੇਸ਼ਨ ਤੁਸੀਂ ਪਹਿਲਾਂ ਅੱਜ ਤੋਂ ਪਹਿਲਾਂ ਬੱਚਿਆਂ ਦੀ ਸੁਣੀ ਹੋਣੀ ਆ, ਠੀਕ ਆ ਜੀ। ਆਪਾਂ ਹੁਣ ਚਲੋ ਡੋਗਸ ਦੀ ਵੀ ਹੋਣ ਲੱਗ ਗਈ ਅਡੋਪਟੇਸ਼ਨ, ਥੋੜ੍ਹੀ ਸੁਸਾਇਟੀ ਡਿਵੈਲਪ ਹੋ ਰਹੀ ਆ, ਪਰ ਸਾਡੇ ਖੁਦ ਦੇ ਦਿਮਾਗ ਵਿੱਚ ਨਹੀਂ ਆਇਆ ਕਿ ਇੱਕ ਬੱਚੇ ਨੂੰ ਵੀ ਕੋਈ ਅਡੋਪਟ ਕਰ ਸਕਦਾ। ਇਹ ਗੱਲ ਸਾਡੇ ਖੁਦ ਦੇ ਦਿਮਾਗ ਵਿੱਚ ਨਹੀਂ ਆਈ। ਮੈਂ ਇਸ ਨੂੰ ਅਡੋਪਟ ਕਰਨਾ ਚਾਹੁੰਦਾ। ਇਸ ਦੇ ਨਾਲ ਨਾਲ ਇਹਨਾਂ ਨੇ ਕਿਹਾ ਕਿ ਇਸਦਾ ਜੋ ਵੀ ਮੈਡੀਕਲ ਖਰਚਾ ਆਏਗਾ ਜਾਂ ਜੋ ਵੀ ਇਸਦਾ ਖਾਣ ਪੀਣ ਦਾ ਹੋਏਗਾ ਉਹ ਮੇਰੇ ਵੱਲੋਂ ਹੋਏਗਾ। ਇਸ ਵਿੱਚ ਹੁਣ ਇਸ ਨਾਲ ਸਾਨੂੰ ਫਾਇਦਾ ਖੁਦ ਨੂੰ ਕੀ ਹੋਇਆ ਕਿ ਇਹ ਆਪਦਾ ਅੱਜ ਮੈਂ ਹੁਣ ਇੱਥੇ ਵੀਡੀਓ ਜਦੋਂ ਬਣਾ ਰਿਹਾ ਮੈਂ ਤੁਹਾਨੂੰ ਟਾਈਮ ਦਿਖਾ ਦੇਣਾ ਫੋਨ ਦੀ ਸਕਰੀਨ ਉੱਤੇ। ਇਹ 4:14 ਹੋਇਆ ਜੀ, ਠੀਕ ਹੈ ਜੀ। ਅਤੇ ਸਾਡੇ ਜੋ ਬੰਦੇ ਹੁੰਦੇ ਆ ਲਗਭਗ ਸਾਰੇ 5 ਵਜੇ ਹੀ ਆਉਂਦੇ ਆ। ਇਹਦੇ ਨਾਲ ਸਾਨੂੰ ਕੀ ਫਾਇਦਾ ਹੋਇਆ, ਇਹ ਕੱਲ੍ਹ ਜਿਵੇਂ ਹੁਣ ਰੇਸ਼ਮ ਵੀਰੇ ਇਹ ਕੱਲ੍ਹ ਵੀਰਾ ਕਦੋਂ ਇਲਾਜ ਕਰਕੇ ਗਿਆ ਸੀਗਾ ਰੇਸ਼ਮ ਵੀਰੇ? ਠੀਕ ਹੈ ਜੀ। ਵੀ ਇਹ ਵੀਰਾ ਕੱਲ੍ਹ 2 ਵਜੇ ਆ ਕੇ ਉਰੇ ਇਹਦਾ ਇਲਾਜ ਕਰਕੇ ਗਿਆ ਅਤੇ ਪਰਸੋਂ ਮੈਂ ਉਰੀ ਸੀ ਜਦੋਂ ਇਹ ਸੁਬਾਹ 8 ਵਜੇ ਆ ਕੇ ਇਲਾਜ ਕਰਕੇ ਗਏ ਸੀ। ਇਹ ਮੇਰੇ ਹਿਸਾਬ ਨਾਲ ਆਪਾਂ ਨੂੰ ਸਾਰਿਆਂ ਨੂੰ ਇੱਕ ਕੋਈ ਵੀ ਉਰੋਂ ਜਾਨਵਰ ਕੋਈ ਵੀ ਹੈ ਨਾ ਬੇਜ਼ੁਬਾਨ ਤੁਸੀਂ ਦੇਖ ਸਕਦੇ ਹੋ, ਨਿੱਕੇ ਨਿੱਕੇ ਬੱਚੇ ਵੀ ਆ। ਜੇ ਤੁਸੀਂ ਇਲਾਜ ਨਹੀਂ ਕਰ ਸਕਦੇ ਤੁਸੀਂ ਛੋਟੇ ਜੋ ਬੱਚੇ ਆ ਜਿਵੇਂ ਇੱਥੇ ਇੱਕ ਮੈਂ ਤੁਹਾਨੂੰ ਦਿਖਾਉਣਾ ਕੈਮਰਾ ਘੁਮਾ ਕੇ, ਜਿੱਦਾਂ ਇਹ ਇੱਕ ਬੱਚਾ ਇਹ ਜਦੋਂ ਇਹ ਹੋਇਆ ਸੀ ਇਹਨੇ ਉਹਦੀ ਆਪਦੀ ਮਾਂ ਖੋਲ੍ਹੀ ਸੀ। ਆਪਾਂ ਇਸ ਨੂੰ ਅਡੋਪਟ ਕਰ ਸਕਦੇ ਹੋ ਤੁਸੀਂ, ਇਹ ਅਡੋਪਟ ਕਰਨ ਦੇ ਨਾਲ ਹੋਊਗਾ ਕਿ ਇਹ ਰਹੂਗਾ ਇੱਥੇ ਹੀ, ਬਟ ਇਸਦਾ ਜੋ ਵੀ ਖਾਣ ਪੀਣ ਦਾ ਖਰਚਾ ਜਾਂ ਇਸਦੀ ਮੈਡੀਕਲ ਦੀ ਖਰਚੇ ਦੀ ਜੋ ਵੀ ਆਊਗਾ ਉਹ ਤੁਹਾਨੂੰ ਦੇਣਾ ਪਊਗਾ। ਇਹ ਹੈ ਇੱਕ ਅਡੋਪਸ਼ਨ ਦਾ ਪ੍ਰੋਸੈਸ ਜੀ। ਇੱਥੇ ਮੇਰੇ ਨਾਲ ਇੱਕ ਵੀਰਾ ਵੀ ਖੜ੍ਹਾ ਗਾ ਨਰੇਸ਼ ਵੀਰਾ। ਮੈਂ ਵੀਰੇ ਨੂੰ ਕਹੂੰਗਾ ਵੀ ਤੁਸੀਂ ਆਪਦਾ ਕੋਈ ਰਾਇ ਦਿਓ ਵੀ ਅਡੋਪਟ ਵੀ ਲੋਕਾਂ ਨੂੰ ਇਸ ਨੂੰ ਕਰਨਾ ਚਾਹੀਦਾ, ਅਤੇ ਇਹਦੇ ਨਾਲ ਤੁਸੀਂ ਇਹਨਾਂ ਨੂੰ ਦੱਸੋ ਵੀ ਕਿੱਥੇ ਇੱਥੇ ਗਊਸਿਆ ਪਰਿਵਾਰ ਦੇ ਹੋਸਪਿਟਲ ਵਿੱਚ ਫਾਇਦਾ ਹੋ ਰਿਹਾ ਜੀ। ਇਹ ਬੱਚਾ ਮੋਹਿਤ ਸਿੰਗਲਾ ਜੀ ਨੇ ਅਡੋਪਟ ਕੀਤਾ ਹੈ, ਅਤੇ ਅੱਗੇ ਸਾਨੂੰ ਸੁਣਨ 'ਚ ਮਿਲਦਾ ਹੁੰਦਾ ਵੀ ਲੋਕ ਬੱਚੇ ਅਡੋਪਟ ਕਰਦੇ ਆ। ਇਹ ਪਹਿਲੀ ਵਾਰ ਸੁਣਨ 'ਚ ਮਿਲਿਆ ਵੀ ਕਿਸੇ ਭਗਤ ਨੇ ਇਹ
ਗਊਆਂ ਦੇ ਬੱਚੇ ਅਡੋਪਟ ਕੀਤੇ ਹੈ ਕਿਉਂਕਿ ਇਹ ਬਿਮਾਰ ਹੈ ਇਹਨਾਂ ਦੇ ਜਦੋਂ ਜਨਮ ਹੋਇਆ ਸੀ ਇਹਨਾਂ ਦੀ ਮਾਤਾ ਕਿਸੇ ਕਾਰਨ ਕਰਕੇ ਡੈਥ ਹੋ ਗਈ ਅਤੇ ਇਕੱਲੇ ਹੈ ਇਹਨਾਂ ਨੂੰ ਕਈ ਵਾਰ ਕੁਛ ਸੱਟ ਲੱਗ ਜਾਂਦੀ ਹੈ ਇਹਨਾਂ ਦਾ ਜੋ ਵੀ ਖਰਚਾ ਹੁੰਦਾ ਜੋ ਵੀ ਇਲਾਜ ਕਰਨ 'ਤੇ ਖਰਚਾ ਹੁੰਦਾ ਖਾਣ ਪੀਣ 'ਤੇ ਖਰਚਾ ਹੁੰਦਾ ਇਹਨਾਂ ਵੱਲੋਂ ਜੋ ਭਗਤ ਅਡੋਪਟ ਕਰਦੇ ਆ ਉਹਨਾਂ ਵੱਲੋਂ ਕੀਤਾ ਜਾਂਦਾ ਹੈ ਅਤੇ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਨੂੰ ਮਹਿਸੂਸ ਹੁੰਦਾ ਵੀ ਅੱਗੇ ਵੀ ਹੋਰ ਭਗਤ ਨਿੱਕੇ ਨਿੱਕੇ ਬੱਚਿਆਂ ਨੂੰ ਅਡੋਪਟ ਕਰਨਗੇ ਜੈ ਗਊ ਮਾਤਾ